दिल नूं बहुत खुशी ते तसल्ली हो रही है। और जिन्नी भी गिनती दे विच तुसी इत्थे पहुंचे हो, चलिया होया एक एक कदम साढ़े सिर मत्थे, क्योंकि इस तरह के प्रोग्रामां दे विच तुसी भी सोचते होंगे, शायद तुहानूं भी ना याद होवे आखिरी बारी कदों गए सी किसी विकास के काम दे विच, नहीं तो होर ही कामों च पंजाब नूं लई फिरदे सी। कोई लोगों सहूलत वाली चीज़ का उद्घाटन तो कदे देखे ही नहीं सी। सो अज स्टेज दे उत्ते सुशोभित ट्रांसपोर्ट मिनिस्टर लालजीत भुल्लर साहब, मेरी कैबिनेट के साथी हेल्थ मिनिस्टर डॉक्टर बलबीर जी, लोक संपर्क मंत्री चेतन जौड़माजरा जी, MLA राजपुरा नीना मित्तल जी, MLA शतराणा कुलवंत बाजीगर जी, MLA सनौर पठान माजरा जी, MLA नाभा देव मान जी, इस शहर नूं रिप्रजेंट कर रहे ने। पटियाला शहर जिहड़ा पूरी दुनिया च दा नाम है, ते इत्थों दे लोकां ने जिस व्यक्ति नूं चुन के 117 दे विच डिसीजन मेकर 117 जिहड़े ने उहनां दे विच भेजे है, कोहली साहब अजीतपाल अजीत उन्हां दा भी बहुत धन्यवाद, MD PRTC ऑफिसर साहबां जिन्हें भी, DC साहिबा छीना साहब, पुलिस प्रशासन वालों SSP साहब, साडी पार्टी दे दर्जा बदर्जा अहुदेदार साहबान वलंटियर, सब तो पहला सारयां नूं प्यार भरी सति श्री अकाल नमस्कार, वाहिगुरू जी का खालसा वाहिगुरू जी की फतेह। वीरो असी जदों 2022 दे विच प्रचार कर रहे सी, आपां सारे कर रहे सी, कोई किसे पद्धर ते प्रचार कर रहा सी, कोई किसे पद्धर ते कर रहा सी, कोई रोड शो दे विच मोटरसाइकिल अपना जोड़ के रोड शो दे विच मोटरसाइकलां दी गिणती च वादा कर रहा सी, कोई ट्रैक्टर लेके भी आ गया सी, कोई कारां लेके भी आउंदे सी, ओ इस करके आउंदे सी कि सारे जाने तुसी पंजाब नूं नवीआं लीहां ते देखना चाहुंदे सी। ते अज मैनूं लगदा है इक साल थोड़े दिल नूं थोड़ी थोड़ी तसल्ली होगी कि ठीक ही मोटरसाइकिल लाए सी, ठीक ही ट्रैक्टर जिहड़े ने ओह सही काफले च ही लाए सी, कितें गलत मलत जगह ते साडा जिहड़ा वाहन है वह इस्तेमाल नहीं होया। अज हर रोज़ कोई ना कोई नवीं योजना का उद्घाटन हो रहा है, सरकार लोकां नाल अखां च अखां पा के गल कर रही है, पहली बार होया, सरकार लोकां नूं पुछ पुछ के उन्हां दी समस्यावां नूं पुछ के उन्हां तों ही हल पुछ के हल कर रही है। वीडियो आ रही ने अबोर फाजिलका तो, उत्थों दुआवां मिलदियां ने, जिउंदा रहे भगवंत माना, 20 सालां बाद झोने की पनीरी नहर के पानी नाल जिहड़ी ला रहे हैं पहली बार, जिहड़े जिथे कदे पानी नहीं पहुंचा सी टेलां ते उत्थे पानी पहुंच गया जी। किवें पहुंच गया जी? नीयत साफ होनी चाहीदी है, सरकारां उही ने, अफसर उही ने, धरती उही है, पानी उही है, बस पहला उन्होंने नक्के अपने घर वल नूं वढ रखे सी, उह बंद कीते ने, बस खजाना भी उही है, खजाने दे नक्के भी उन्हां वल नूं जांदे सी, उह बंद करते आपां ने। सो इस करके लोग इस गल्लों खुश ने कि सरकार कल्ली कल्ली गल ते उन्हां दा साथ दे रही है। 45 इस बस स्टैंड ते 45 काउंटर ने, लगभग एक दिन च 1500 बसां जाणगियां। लेटेस्ट मॉडल दा बस स्टैंड है जी, 4 लिफ्टां ने, जिहड़े कोई परमात्मा वल्लों कोई मार पई है अपंग व्यक्ति ने अपाहज व्यक्ति ने उन्होंने रैंप भी है, पौड़ियां भी ने। ते हे बस अड्डा एक कमाऊ पुत बनूगा, इत्थे दुकाना भी खुलनगियां, इत्थे सब इस मॉडल का पानी पीण वाला आम लोगों नूं फ्री सहूलतां, बहुत शानदार बाथरूम वो मिलनगे।
ਪਹਿਲਾਂ ਸਿਰਫ ਗੰਦ ਜਿਹੜਾ ਸੀ ਉਹ ਬੱਸ ਅੱਡਿਆਂ 'ਤੇ ਹੁੰਦਾ ਸੀ। ਅਸੀਂ ਇਹਨੂੰ ਹੁਣ ਪਟਿਆਲੇ ਤੋਂ ਸ਼ੁਰੂ ਕਰ ਰਹੇ ਹਾਂ। ਇੱਕ ਬੱਸ ਅੱਡਾ ਪਟਿਆਲੇ ਵਾਲਾ ਹੈਗਾ, ਜਿਹੜਾ ਹੈਗਾ ਉਹ ਵੀ ਰਹੂਗਾ। ਇੱਕ ਜਿਹੜਾ ਹੁਣ ਨਵਾਂ ਸ਼ੁਰੂ ਕਰ ਰਹੇ ਹਾਂ। ਸੋ ਪਟਿਆਲੇ ਦੇ ਵਿੱਚ ਇਹ ਮਾਡਰਨ ਬੱਸ ਸਟੈਂਡ ਜਿਹੜਾ ਅੱਜ ਖੁੱਲ੍ਹਿਆ, 60 ਕਰੋੜ ਦੇ ਲਗਭਗ ਪੈਸਾ ਲੱਗਿਆ, 8.25 ਏਕੜ ਜ਼ਮੀਨ ਹੈ। ਜੋ ਵੀ ਹੋਰ ਕਈ ਗੱਲਾਂ ਇਹ ਹੁੰਦੀਆਂ ਨੇ ਨਾ, ਮਸ਼ੀਨਰੀ ਨੂੰ ਵਰਤੇ ਤੋਂ ਪਤਾ ਲੱਗਦਾ ਹੁੰਦਾ। ਕਈ ਬੱਸ ਅੱਡਾ ਚੱਲਣ ਤੋਂ ਬਾਅਦ ਸ਼ਾਇਦ ਕੋਈ ਇਸ ਤਰ੍ਹਾਂ ਦੀਆਂ ਕਮੀਆਂ ਸਾਹਮਣੇ ਆਉਣ, ਉਹ ਨਾਲ ਦੀ ਨਾਲ ਪੂਰੀਆਂ ਕਰਾਂਗੇ ਕਿ ਅੱਛਾ ਜੀ ਇਹ ਹੋ ਗਿਆ, ਇਹਦੇ ਨਾਲ ਬੱਸਾਂ ਨੂੰ ਇੱਥੇ ਜਾਮ ਲੱਗਦਾ ਜਾਂ ਬੱਸਾਂ ਨੂੰ ਇੱਥੇ ਖੜ੍ਹਨ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਫਿਰ ਇੱਥੇ ਰਸ਼ ਹੋ ਜਾਂਦਾ ਜੀ, ਜਾਂ ਜੀ ਆ ਕੋਈ ਜਿਹੜੀ ਹੈ ਬੱਸ ਨੂੰ ਕੋਈ ਦਿੱਕਤ ਆਉਂਦੀ ਹੈ ਨਿਕਲਣ ਵੇਲੇ, ਉਹ ਸਾਰੀਆਂ ਆਪਾਂ ਪੂਰੀਆਂ ਕਰਾਂਗੇ। ਡਰਾਈਵਰਾਂ ਕੰਡਕਟਰਾਂ ਵਾਸਤੇ ਵਿਸ਼ੇਸ਼ ਤੌਰ 'ਤੇ ਥਾਂ ਬਣਾਈ ਹੋਈ ਹੈ, ਕਿਉਂਕਿ ਉਹਨਾਂ ਨੇ ਬੱਸ ਲੈ ਕੇ ਜਾਣੀ ਹੈ, ਇੱਥੋਂ 6 ਘੰਟੇ 7-7 ਘੰਟਿਆਂ ਦੀ ਡਰਾਈਵ ਹੈ, ਉਹਨਾਂ ਦੀ ਪ੍ਰੋਪਰ ਆਰਾਮ ਕਰਨਾ ਜ਼ਰੂਰੀ ਹੈ। ਅੱਧੇ ਐਕਸੀਡੈਂਟ ਇਸ ਕਰਕੇ ਹੁੰਦੇ ਆ ਕਿ ਡਰਾਈਵਰਾਂ ਨੂੰ ਰੈਸਟ ਨਹੀਂ ਮਿਲਦੀ, ਪ੍ਰੋਪਰ ਨੀਂਦ ਨਹੀਂ ਪੂਰੀ ਹੁੰਦੀ, ਸਟੇਅਰਿੰਗ 'ਤੇ ਸੌਂ ਜਾਂਦੇ ਆ, ਕਿਸੇ ਦਾ ਨਹੀਂ ਦਿਲ ਕਰਦਾ ਹੁੰਦਾ ਐਕਸੀਡੈਂਟ ਕਰਨ ਨੂੰ। ਡਰਾਈਵਰ ਸਭ ਤੋਂ ਪਹਿਲਾਂ ਆਪ ਹੁੰਦਾ, ਜੇ ਐਕਸੀਡੈਂਟ ਹੋਊਗਾ ਸਭ ਤੋਂ ਮੂਹਰੇ ਉਹ ਆਪ ਹੁੰਦਾ। ਸੋ ਇਸ ਕਰਕੇ ਪ੍ਰੋਪਰ ਉਹਨਾਂ ਦੇ ਰੈਸਟ ਦਾ ਪ੍ਰਬੰਧ ਹੈ, ਖਾਣ ਪੀਣ ਦਾ ਪ੍ਰਬੰਧ ਹੈ। ਇਸ ਤਰ੍ਹਾਂ ਦੇ ਬੱਸ ਅੱਡੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਸ਼ਹਿਰਾਂ 'ਚ ਦੇਖੋਗੇ, ਅਤੇ ਪਟਿਆਲੇ ਵਾਲੇ ਅੱਡੇ ਨੂੰ ਅਸੀਂ ਰੋਲ ਮਾਡਲ ਬਣਾਉਣਾ ਚਾਹੁੰਦੇ ਹਾਂ ਸਾਰਿਆਂ ਲਈ, ਕਿ ਅਸੀਂ ਕਹਿ ਕੇ ਆਇਆ ਕਰਾਂਗੇ ਕਿ ਉੱਥੇ ਦੇਖ ਕੇ ਆਓ। ਜਲੰਧਰ ਦੇ ਵਿੱਚ ਜ਼ਿਕਰ ਹੋਇਆ, ਜਲੰਧਰ ਦੇ ਵਿੱਚ ਮੈਨੂੰ ਲੋਕ ਕਹਿੰਦੇ, ਪੱਤਰਕਾਰ ਕਹਿੰਦੇ, ਜਲੰਧਰ ਦੇ ਵਿੱਚ ਵੋਟਾਂ ਕਿਹਨੂੰ ਪਈਆਂ ਨੇ? ਮੈਂ ਕਿਹਾ ਜੀ ਵੋਟਾਂ ਬਿਜਲੀ ਦੇ ਬਿੱਲਾਂ ਨੂੰ ਪਈਆਂ ਨੇ, ਵੋਟਾਂ ਸਕੂਲਾਂ ਨੂੰ ਪਈਆਂ ਨੇ, ਵੋਟਾਂ ਮੁਹੱਲਾ ਕਲੀਨਿਕਾਂ ਨੂੰ ਪਈਆਂ ਨੇ, ਵੋਟਾਂ ਸੜਕਾਂ ਦੀਆਂ ਗੱਲਾਂ ਕਰਨ ਵਾਲਿਆਂ ਨੂੰ, ਪੁਲਾਂ ਦੀਆਂ ਗੱਲਾਂ ਕਰਨ ਵਾਲਿਆਂ ਨੂੰ ਪਈਆਂ ਨੇ, ਵੋਟਾਂ ਵਪਾਰੀਆਂ ਦੇ ਵਪਾਰ ਨੂੰ ਵਧਾਉਣ ਵਾਸਤੇ ਪਈਆਂ ਨੇ, ਵੋਟਾਂ ਕਿਸਾਨਾਂ ਦੀਆਂ ਪਈਆਂ ਨੇ ਜਿਨ੍ਹਾਂ ਨੂੰ ਫਸਲ ਹਜੇ ਮਰੀ ਪਈ ਸੀ, ਨਹੀਂ ਸੀ ਖੇਤਾਂ 'ਚੋਂ, ਜਿਨ੍ਹਾਂ ਦੇ ਪੈਸੇ ਘਰਾਂ 'ਚ ਪਹੁੰਚ ਗਏ, ਵੋਟਾਂ ਉਹਨਾਂ ਦੀਆਂ ਪਈਆਂ, ਵੋਟਾਂ ਮਜ਼ਦੂਰਾਂ ਦੀਆਂ ਪਈਆਂ, ਵੋਟਾਂ ਗਰੀਬਾਂ ਦੀਆਂ ਪਈਆਂ, ਜਿਹੜੇ ਕਹਿੰਦੇ ਸਾਨੂੰ ਨੌਕਰੀਆਂ ਮਿਲਣ ਲੱਗ ਗਈਆਂ ਉਹਨਾਂ ਨੂੰ ਵੋਟਾਂ ਪਈਆਂ, ਕਹਿੰਦੇ ਦੂਜਿਆਂ ਨੂੰ ਕਿਉਂ ਨਹੀਂ ਪਈਆਂ? ਮੈਂ ਕਿਹਾ ਉਹਨਾਂ ਨੇ ਕਿਸੇ ਨਾਂ 'ਤੇ ਮੰਗੀਆਂ? ਉਹਨਾਂ ਨੇ ਵੋਟਾਂ ਮੰਗੀਆਂ ਜਾਤੀ ਦੇ ਆਧਾਰ 'ਤੇ, ਧਰਮ ਦੇ ਆਧਾਰ 'ਤੇ, ਬਰਾਦਰੀ ਦੇ ਆਧਾਰ 'ਤੇ। ਅਸੀਂ ਵੋਟਾਂ ਮੰਗੀਆਂ ਪੰਜਾਬ ਨੂੰ, ਕਿ ਪੰਜਾਬ ਵਾਸਤੇ ਕੰਮਾਂ ਵਾਸਤੇ ਵੋਟਾਂ ਪਾਓ। ਮੈਂ ਕਿਹਾ ਸੀ ਕਿ ਜੇ ਜਲੰਧਰ ਸੀਟ ਜਿੱਤ ਜਾਂਦੇ ਹਾਂ ਦੁੱਗਣਾ ਚੌਗਣੇ ਹੌਸਲੇ ਨਾਲ ਕੰਮ ਕਰੂੰਗਾ, ਉਸੇ ਦੁੱਗਣੇ ਚੌਗਣੇ ਹੌਸਲੇ ਨਾਲ ਕੰਮ ਕਰ ਰਹੇ ਹਾਂ। ਹਜੇ ਸਾਡੇ MP ਨੇ ਜਲੰਧਰ ਤੋਂ ਸਹੁੰ ਨਹੀਂ ਚੱਕੀ, ਕੱਲ੍ਹ ਨੂੰ ਕੈਬਨਿਟ ਉੱਥੇ ਰੱਖ ਕੇ ਪੂਰੀ ਸਰਕਾਰ ਜਿਹੜੀ ਹੈ ਜਲੰਧਰ ਬੈਠੂ। ਜੋ ਜੋ ਮਹੀਨੇ ਡੇਢ ਮਹੀਨੇ ਸਾਨੂੰ ਮੰਗ ਪੱਤਰ ਮਿਲੇ, ਇਕੱਲੇ ਇਕੱਲੇ ਮੰਗ ਪੱਤਰ ਦਾ ਉਹਨਾਂ ਨਾਲ ਗੱਲ ਕਰਕੇ ਉਹਦਾ ਪੂਰਾ ਕਰਾਂਗੇ ਜੀ। ਮੈਂ ਕਹਿੰਦਾ ਦੂਜੀਆਂ ਪਾਰਟੀਆਂ ਵੀ ਇਹ ਸਿੱਖ ਜਾਣ, ਲੋਕ ਵੋਟਾਂ ਪਾ ਦੇਣਗੇ ਉਹਨਾਂ ਨੂੰ। ਉਹ ਤਾਂ ਆਪਸ 'ਚ ਲੜਦੇ ਫਿਰਦੇ ਆ, ਉਹ ਤਾਂ ਇੱਕ ਦੂਜੇ ਦੀ ਲੱਤਾਂ ਖਿੱਚਦੇ ਫਿਰਦੇ ਆ। ਸੋ ਇਸ ਕਰਕੇ ਹੁਣ ਕਿੱਧਰ ਗਏ, ਉਹ ਬੋਲਦੇ ਕਿਉਂ ਨਹੀਂ? ਹੁਣ ਪਹਿਲਾਂ ਜੋ ਕੂੜ ਪ੍ਰਚਾਰ ਮੇਰੇ ਵਿਰੁੱਧ, ਜਿਹੜਾ ਆਉਂਦਾ ਭਗਵੰਤ ਮਾਨ ਨੂੰ ਗਾਲਾਂ ਕੱਢਣ ਲੱਗ ਜਾਓ, ਅਤੇ ਫਿਰ ਮੇਰੇ ਵਿਰੁੱਧ, ਮੈਂ ਤਾਂ ਗਾਲਾਂ ਦਾ ਕਦੇ ਜਵਾਬ ਦਿੱਤਾ ਨਹੀਂ। ਮੇਰੇ ਵੱਲੋਂ ਜਵਾਬ 3,05,000 ਲੋਕਾਂ ਨੇ ਦੇਤਾ ਕਿ ਭਗਵੰਤ ਮਾਨ ਨਾਲ ਇਕੱਲਾ ਤੇਰੇ ਨਾਲ। ਹੁਣ ਕਹਿੰਦੇ ਇਹ ਤਾਂ ਬਾਈ ਇਲੈਕਸ਼ਨ ਤਾਂ ਇਹਨਾਂ ਦੀ ਹੁੰਦੀ ਹੈ, ਸਰਕਾਰ ਦੀ ਹੁੰਦੀ ਹੈ, ਇਹ 'ਚ ਕਿਹੜੀ ਗੱਲ ਹੈ? ਹੱਦ ਹੈ ਯਾਰ, ਪਹਿਲਾਂ ਕਹਿੰਦੇ ਸੀ ਸੈਮੀ ਫਾਈਨਲ ਹੈ, ਹੁਣ ਕਿੱਧਰ ਗਏ? ਉਹ ਲੋਕ ਜਵਾਬ ਦਿੰਦੇ ਆ ਜੀ, ਮੈਂ ਕੌਣ ਹਾਂ ਜਵਾਬ ਦੇਣ ਵਾਲਾ? ਮੇਰੀ ਔਕਾਤ ਕੀ ਹੈ? ਲੋਕ ਵੱਡੇ ਨੇ ਇਹ, ਅਸੀਂ ਤਾਂ ਰੋਡ ਸ਼ੋਅ ਕਰਦੇ ਸੀ, ਕੋਈ ਬਜ਼ੁਰਗ, ਕੋਈ ਮਾਂ, ਕੋਈ ਬਾਪੂ, ਕੋਈ ਹਾਰ ਪਾਉਣਾ ਚਾਹੁੰਦਾ ਸੀ ਤਾਂ ਮੈਂ ਗੱਡੀ ਤੋਂ ਥੱਲੇ ਵੀ ਉਤਰ ਜਾਂਦਾ ਸੀ, ਮੈਂ ਨੀਵਾਂ ਹੋ ਕੇ ਹਾਰ ਪਵਾ ਲੈਂਦਾ ਸੀ। ਇਹ ਐਡਾ ਹੰਕਾਰ ਇਹਨਾਂ 'ਚ, BJP ਵਾਲਿਆਂ 'ਚ, ਕਾਂਗਰਸ ਵਾਲਿਆਂ 'ਚ, ਅਕਾਲੀ ਵਾਲਿਆਂ 'ਚ, ਸਟੇਜ 'ਤੇ ਬਹਿੰਦੇ ਆ, ਲੱਤੇ ਲੱਤ ਧਰ ਕੇ ਜੁੱਤੀ ਲੋਕਾਂ ਵੱਲ ਹੁੰਦੀ ਹੈ। ਜੇ ਤੁਸੀਂ ਲੋਕਾਂ ਨੂੰ ਜੁੱਤੀ ਦਿਖਾਓ, ਕੋਲ ਵੀ ਮੌਕਾ ਹੁੰਦਾ, ਫਿਰ ਉਹ ਆਪਣਾ ਰੰਗ ਦਿਖਾ ਦਿੰਦੇ ਆ, ਫਿਰ
ਐਡੇ ਐਰੋਗੈਂਟ ਨੇ, ਐਡੇ ਇਹਨਾਂ ਦੇ ਮਤਲਬ ਦਿਮਾਗ ਖਰਾਬ ਹੋਏ ਹੋਏ ਨੇ ਕਿ ਅਸੀਂ ਜਿੱਤਦੇ ਹੁੰਦੇ ਹਾਂ, ਇਹ ਤਾਂ 50 ਸਾਲ ਤੋਂ ਸੀਟ ਸਾਡੀ ਹੈ, ਸਾਨੂੰ ਹੀ ਪਾਉਣੀਆਂ ਪੈਂਦੀਆਂ ਨੇ। ਕਿਉਂ ਤੁਹਾਨੂੰ ਕਿਉਂ ਪਾਉਣੀਆਂ ਪੈਂਦੀਆਂ ਵੋਟਾਂ? ਵੀ ਰਜਿਸਟਰੀ ਕਰਾ ਲਈ ਅਸੀਂ। ਉਹ ਕਾਂਗਰਸ ਵਾਲੇ, ਉਹਨਾਂ ਨੂੰ ਮੈਂ ਕਿਹਾ ਤੁਸੀਂ ਬਾਕੀ 24-24 ਛੱਡੋ, ਤੁਸੀਂ ਪਹਿਲਾਂ ਇਹ ਦੇਖੋ 2022 'ਚ ਜਿਹੜੇ ਤੁਹਾਡੇ 5 ਜਿੱਤੇ ਸੀ, ਜਲੰਧਰ ਤੋਂ 5 ਦੇ 5 ਹੀ ਹਾਰ ਗਏ, ਹੁਣ 18 ਤੋਂ 13 ਰਹਿ ਗਏ। ਜੇ ਰੱਬ ਨਾ ਕਰੇ ਕੋਈ ਹੋਰ, ਇਹ 5-7 ਰਹਿ ਜਾਣੇ ਆ। ਆਹ ਇਹਨਾਂ ਦਾ ਕਿਰਦਾਰ ਹੈ। ਜੋ ਗਾਲਾਂ ਕੱਢਣ ਲੱਗੇ ਉਹਦੇ ਨਾਲ ਮੁੱਦਿਆਂ ਦਾ ਕੋਈ ਸੰਬੰਧ ਹੈ? ਅਤੇ ਮੈਨੂੰ ਸਮਝ ਨਹੀਂ ਆਉਂਦੀ ਹੁਣ ਕਿੱਥੇ ਨੇ ਉਹ। ਕੋਈ ਕਹਿੰਦਾ ਸੀ ਤੈਨੂੰ ਮੈਂ ਦੱਬੂ ਓਏ, ਉਹ ਇਹ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਕਰਦੇ। ਕੋਈ ਅਹੁਦੇ ਦਾ ਕੋਈ ਹੋਵੇ, ਕੋਈ ਅਹੁਦੇ ਦੀ ਗਰਮਾ ਹੋਵੇ, ਕਿਉਂਕਿ ਉਹਨਾਂ ਸਕੂਲਾਂ 'ਚ ਪੜ੍ਹੇ ਹੀ ਨਹੀਂ ਜਿੱਥੇ ਤੁਸੀਂ ਆਪ ਜੀ ਸਿਖਾਇਆ ਜਾਂਦਾ, ਇਹ ਤਾਂ ਤੂੰ ਤੜਾਕ ਵਾਲੇ ਨੇ। ਸੋ ਵੀਰੋ, ਇਹ ਤੁਹਾਡਾ ਪਿਆਰ ਜਿਹੜਾ ਥੱਕਣ ਨਹੀਂ ਦਿੰਦਾ, ਅਗਲੇ ਦਿਨ ਤੋਂ ਕੰਮ ਫਿਰ ਸ਼ੁਰੂ ਕਰਤਾ। ਨਹੀਂ ਤਾਂ ਇਹ ਹੁੰਦੇ ਕਿਤੇ ਇਹ ਜਿੱਤੇ ਹੁੰਦੇ, 2-3 ਮਹੀਨੇ ਅਤਿਸ਼ਬਾਜ਼ੀਆਂ 'ਚ ਲਾਈ ਜਾਂਦੇ। ਉਹ ਭਾਈ ਖੁਸ਼ੀ ਮਨਾਉਣੀ ਹੈ, ਲੋਕ ਮਨਾਉਣ। ਜਦੋਂ ਖੁਸ਼ੀ ਆਵੇ ਕੌਮ 'ਤੇ ਕੋਈ, ਤਾਂ ਲੋਕਾਂ ਨੂੰ ਅੱਗੇ ਕਰ ਦਿਓ, ਆਪ ਪਿੱਛੇ ਹੋ ਜਾਓ, ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ। ਜਦੋਂ ਕੋਈ ਕੌਮ 'ਤੇ ਭੀੜ ਪਵੇ, ਆਪ ਅੱਗੇ ਹੋ, ਲੋਕਾਂ ਨੂੰ ਕਹੋ ਕਿ ਆਓ ਆਪਾਂ ਇਸ ਸਮੱਸਿਆ ਦਾ ਹੱਲ ਨਾਲ ਸਾਹਮਣਾ ਕਰੀਏ। ਸੋ ਇਸ ਕਰਕੇ ਮੈਂ ਤਾਂ ਉੱਥੇ ਬੈਠਾ, ਮੈਂ 10 ਦਿਨ ਉੱਥੇ ਜਲੰਧਰ ਲਾਏ, ਮੈਨੂੰ ਤਾਂ ਪਤਾ ਲੱਗ ਗਿਆ ਸੀ ਬੱਦਲਬਾਈ ਦਾ ਵੀ ਇਹ ਤਾਂ ਕੰਮ ਖਰਾਬ ਹੋਊ ਇੱਥੇ, ਮੈਨੂੰ ਪਤਾ ਇਹਨਾਂ ਦਾ, ਕਿਉਂਕਿ ਲੋਕ ਦੱਸ ਦਿੰਦੇ ਆ ਜੀ, ਲੋਕਾਂ ਦੇ ਨਾਰਾ ਲਾਉਣ ਦਾ ਤਰੀਕਾ, ਲੋਕਾਂ ਦਾ ਬੋਲਣ ਦਾ ਤਰੀਕਾ, ਲੋਕਾਂ ਦੀਆਂ ਅੱਖਾਂ ਦੱਸ ਦਿੰਦੀਆਂ ਜੀ। ਜਦੋਂ ਟਰੈਕਟਰ ਦੇ ਥੱਲੋਂ ਇੱਕ, ਮੈਂ ਆਦਮਪੁਰ ਤੋਂ ਆ ਰਿਹਾ ਸੀ, ਚਲੋ ਪਤਾ ਲੱਗ ਗਿਆ ਜਾਂਦਾ ਜੇ ਪੁਲਿਸ ਲੱਗੀ ਹੁੰਦੀ ਹੈ ਕਿੱਥੋਂ ਦੀ ਲੰਘਣਾ। ਅਤੇ ਜਦੋਂ ਕਾਫਲਾ ਜਿਹਾ ਲੰਘਿਆ, ਟਰੈਕਟਰ ਦੇ ਥੱਲੋਂ ਇੱਕ ਮਿਸਤਰੀ ਨਿਕਲਿਆ, ਥੱਲੇ ਵੜਿਆ ਹੋਇਆ ਸੀ ਟਰੈਕਟਰ ਦੇ, ਇੱਕ ਹੱਥ 'ਚ ਗਰੀਸ ਦਾ ਡੱਬਾ, ਇੱਕ ਹੱਥ 'ਚ ਪਾਨਾ। ਉਹਨੇ ਕਿਹਾ, ਮੈਂ ਕਿਹਾ ਲੈ ਇਹ ਗਰੀਸ ਕਰਨਗੇ ਸਾਰਿਆਂ ਨੂੰ, ਬਾਕੀਆਂ ਦੇ ਕਰਤਾ ਦੇ ਤਾ ਗਰੀਸ ਸਾਰਿਆਂ ਨੂੰ, ਸਭ ਜਾਮ ਹੋਏ, ਬੈਰਿੰਗ ਚੱਲ ਪਏ, ਚਲੋ ਜੀ ਸ਼ਾਬਾਸ਼। ਪਬਲਿਕ ਹੈ ਜੀ, ਲੋਕ ਹੈ, ਮੈਂ ਫਿਰ ਕਹੀ ਜਾਂਦਾ ਲੋਕ ਹੈ, ਲੋਕ ਵੱਡਿਆ ਹੋਏ, ਲੋਕ ਵੱਡਿਆ ਮੰਨਦੇ ਹੀ ਨਹੀਂ, ਕਦੇ ਨਾ ਕਦੇ ਤਾਂ ਮੰਨਣਗੇ, ਦੇਖਦੇ ਜਾਓ ਤੁਸੀਂ। ਇਹਨਾਂ ਨੂੰ ਇਹੀ ਦਿੱਕਤ ਹੈ ਵੀ ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਨੇ ਉਹ ਕਿਉਂ ਬਣ ਗਏ, ਉਹ ਕਿਉਂ ਮੁੱਖ ਮੰਤਰੀ, ਕਿਉਂ ਮੰਤਰੀ ਬਣ ਗਏ ਆਮ ਘਰਾਂ ਦੇ ਧੀਆਂ ਪੁੱਤ? ਇੱਥੇ ਸਾਡੇ ਧੀਆਂ ਪੁੱਤ ਹੁੰਦੇ ਸੀ, ਉਹਨਾਂ ਦੀ ਵਾਰੀ ਕੱਟੀ ਗਈ। ਸੋ ਇਸ ਕਰਕੇ ਹੁਣ ਅਸੀਂ ਕੀ ਕਰ ਸਕਦੇ? ਝੋਨੇ ਦਾ ਬੜੇ ਵਧੀਆ ਤਰੀਕੇ ਨਾਲ 4 ਭਾਗਾਂ 'ਚ ਵੰਡਿਆ ਪੰਜਾਬ ਨੂੰ। 10 ਜੂਨ ਤੋਂ ਪਾਰਲੀ ਜਿਹੜੇ ਪਾਰਲੇ ਤਾਰ ਤੋਂ ਪਾਰਲੇ ਜਿਹੜੇ ਖੇਤ ਨੇ ਉਹਨਾਂ ਨੂੰ, 16 ਜੂਨ ਤੋਂ 7 ਜ਼ਿਲ੍ਹੇ ਪੰਜਾਬ ਦੇ ਪਹਿਲੇ, 19 ਜੂਨ ਤੋਂ ਅਗਲੇ 7, 21 ਜੂਨ ਤੋਂ ਅਗਲੇ 9 ਝੋਨਾ ਇੱਦਾਂ ਲਾਵਾਂਗੇ, ਪਿਛਲੀ ਵਾਰ ਲਾ ਗਿਆ। ਇਹਦੇ ਨਾਲ ਕੀ ਹੋਊਗਾ? ਨਾਲੇ ਤਾਂ ਬਿਜਲੀ ਇੱਕਦਮ ਨਹੀਂ ਦੇਣੀ ਪਊਗੀ। ਤੁਸੀਂ ਦੇਖਦੇ ਹੋਵੋਗੇ ਮੈਚ ਚੱਲਦੇ ਆ IPL ਦੇ ਲਾਈਟਾਂ 'ਚ, ਸਟੇਡੀਅਮ 'ਚ, ਉਹ ਸਾਰੀਆਂ ਲਾਈਟਾਂ ਇਕੱਠੀਆਂ ਥੋੜ੍ਹੀ ਜਗਦੀਆਂ ਹੁੰਦੀਆਂ, ਇੱਕ ਲਾਈਟ ਦੇ ਵਿੱਚ ਘੱਟੋ ਘੱਟ 100, ਉਹ ਇੱਕ ਇੱਕ ਜਗਦਾ ਆਰਾਮ ਨਾਲ, ਇੱਕ ਇੱਕ ਜਗੀ ਜਾਂਦਾ ਰਹਿੰਦਾ। ਜੇ ਸਾਰੇ ਇਕੱਠੇ ਬੰਦਾਂ ਤਾਂ ਫਿਊਜ਼ ਉੱਡ ਜੂਗਾ। ਆਪਾਂ ਝੋਨਾ ਲਾਉਣਾ, 4-4, 8-5-5 ਜ਼ਿਲ੍ਹੇ 6-6 ਕਰਕੇ ਲਾਉਂਦੇ ਹਾਂ, ਉਹਦੇ ਨਾਲ ਕੀ ਫਾਇਦਾ ਹੋਊਗਾ? ਸੀਜ਼ਨ ਲੰਬਾ ਹੋਊਗਾ, ਮਜ਼ਦੂਰ ਜਿਹੜੇ ਮਜ਼ਦੂਰੀ ਕਰਦੇ ਨੇ ਖੇਤਾਂ 'ਚ ਉਹਨਾਂ ਦਾ ਸੀਜ਼ਨ ਲੰਬਾ ਹੋਊਗਾ। ਜਦੋਂ ਕੰਬਾਈਨਾਂ ਵੱਢਣਗੀਆਂ ਝੋਨਾ ਆਊਗਾ, ਜਦੋਂ ਉਦੋਂ ਸੀਜ਼ਨ ਲੰਬਾ ਹੋਊਗਾ। ਉਹ 5 ਜ਼ਿਲ੍ਹੇ ਉਹ ਜਿੱਥੇ ਪਹਿਲਾਂ ਲਾਈ ਹੈ, ਫਿਰ ਅਗਲੇ ਜਿੱਥੇ ਉਹ ਤੋਂ ਬਾਅਦ 3 ਦਿਨ ਲੱਗੀ ਹੈ, ਫਿਰ ਅਗਲੇ ਜਿੱਥੇ ਉੱਥੋਂ, ਫਿਰ ਗੌਰਮੈਂਟ ਨੂੰ ਵੀ ਪਤਾ ਹੋਊਗਾ ਇਹਨਾਂ 5 ਜ਼ਿਲ੍ਹਿਆਂ ਦੀ ਜੀਰੀ, 7 ਜ਼ਿਲ੍ਹਿਆਂ ਦੀ ਜੀਰੀ ਝੋਨਾ ਪਹਿਲਾਂ ਆ ਰਿਹਾ। ਇਸ ਕਰਕੇ ਇੱਥੇ ਮੰਡੀਆਂ ਦਾ ਪ੍ਰਬੰਧ ਛੇਤੀ ਕਰ ਲਈਏ, ਸਾਰਾ ਫਾਇਦਾ ਹੋ ਜਾਂਦਾ ਇਹਦੇ ਨਾਲ। ਨਹਿਰ ਦਾ ਪਾਣੀ ਪਹੁੰਚਾ ਰਹੇ ਹਾਂ, ਪਿੰਡਾਂ 'ਚ ਪਹੁੰਚੂਗਾ, ਦੇਖਦੇ ਜਾਓ ਤੁਸੀਂ। ਅਗਲੇ ਸਾਲ ਤੱਕ ਹਰ ਜਿਹੜਾ ਪੁਰਾਣਾ ਖਾਲਾ, ਲੋਕ ਭੁੱਲ ਵੀ ਗਏ ਵੀ ਇੱਥੋਂ ਦੀ ਖਾਲ ਹੁੰਦਾ ਸੀ, ਉਹ ਵੀ ਅਸੀਂ ਜਿਉਂਦੇ ਕਰਾਂਗੇ। ਅਸੀਂ ਨਹਿਰ ਦਾ ਪਾਣੀ ਖੇਤਾਂ ਤੱਕ ਪਹੁੰਚਾਵਾਂਗੇ, ਮੋਟਰਾਂ ਬੰਦ ਹੋਣਗੀਆਂ, ਟਿਊਬਵੈੱਲ ਬੰਦ ਹੋਣਗੇ, ਟਿਊਬਵੈੱਲ ਜਿੰਨੇ ਬੰਦ ਹੋਣਗੇ ਧਰਤੀ 'ਚੋਂ ਪਾਣੀ ਉਨਾ ਹੀ ਬਚੂਗਾ, ਬਿਜਲੀ ਬਚੂਗੀ।
इस करके गवर्नमेंट प्लान कर दी है। कल मैं क्यों अनाउंस किया, कल का दिन क्यों चुने, क्योंकि एक महीना पनीरी लगता भाई, बिजली देनी है चार चार घंटे उन्होंने पनीरी वास्ते, चारे वास्ते, सब्जियां वास्ते, चार चार घंटे बिजली भी देवे उन्होंने वास्ते। सानू पता है सारा कुछ, गवर्नमेंट साढ़े हाथों से है, उंगलों पर है कि कितने कितने की हो जाता, किड़े किड़े इलाके च बिजली देनी है, किड़े किड़े इलाके च बिजली रात को देनी है, किड़े इलाके च बिजली दिने देनी है, सारा पता है। इदू पहला कदे इदा सुने तुसीं, इदू पहला ध्यान नहीं दिंदे सी, उन्हां नूं अज भी नहीं पता, चल इदू पहला छड्डो हार के भी नहीं पता कि बिजली किन्ने घंटे की हुंदा, खाल मरना की हुंदा, ठीक है ना, ग्रीस देना की हुंदा, सरबो वाला डब्बा कदे वरत्या होवे तां उन्हां पता लगे, कदे 19-22 दी चाबी नाल कोई नट खोलिया होवे तां उन्हां नूं पता लगे, है ही नहीं, जमीन नाल नहीं जुड़े हुए जी। हाँ जी, हाँ नाले 19 च नाले 22 च, 19-22 की चाबी ना 90% नट खोलते हैं, खोलते भी आ उन्होंने शहर च खड़े हाँ, वो राजे महाराजे ने आप इन्नी बार नहीं आए मुख्यमंत्री बन के, जिनी बार मैं आ गया, आप नहीं आए, मैंने तो जदों बुलाते हैं पटियाले वाले मैं आ जाना, मैं रजिंद्रा अस्पताल पटियाले आया दो बारी तुसी बुलाया, मैं कुड़ियों के कॉलेज का सालाना फंक्शन से उत्थे आया, तीन बारी मैं पंजाबी यूनिवर्सिटी पटियाले आ गया, इत्थे पहला इन्हूं देखण आए सी, अज उद्घाटन करना आया, एक आपां उधर सीवरेज का उद्घाटन किया सी उत्थे गए। सो जिहड़े काम कर रहे हैं बई वो लोगों नूं पता लगने चाहिए है, असीं दस रहे हैं, तुसी भी हैगे हो इस काम नूं, आउण वाले दिनां च होर बहुत वड्डे वड्डे लोक पक्षी फैसले आउणगे, और सब तो वधिया गल इह है कि इहो जे फैसले कर रहे हैं जिहदे नाल लोक दुनिया भर के जिहड़े लोक ने वह कहिंदे ने, दूजियां स्टेटां हामी भर रही ने, आ जिहड़ा 7:30 to 2 बजे तक का टाइम किया, दुनिया भर के अखबारां छपिया है कि इदां करना चाहिए, नाले तो ठंडे ठंडे काम होंदे आ लोगों के, नाले मुलाजम खुश टाइम ते घरे जांदे आ, नाले ट्रैफिक दे विच इन्ना ज़्यादा फर्क पै गया, एयरपोर्ट रोड वाली जिहड़ी जीरकपुर तो एयरपोर्ट रोड है 35 मिनट लगते सी, उत्थे सिर्फ हुण 5 to 7 मिनट की वेटिंग है, एक सड़क ते एक दिन च रोज 7000 लीटर तेल बच रहा है जी, एक सड़क ते बिजली का चलो बचा है गई है, तुसीं देखियो जाके पहला 5 बजे तो बाद चंडीगढ़ च बहुत जाम लग जाते सी, हुण नहीं लगदे, ट्रैफिक वंडी गई। सो एक हरे रंग का स्टाम, जे किसी ने फैक्ट्री लाउणी है हरे रंग का स्टाम लऊगा, उहदे विच सारियां उहदियां एनओसियां लैके पैसे लवेंगे उह तों ते कम कर पाई, इदां ही जे किसी ने कलोनी कट्टनी है उहदा रंग भी अलग करांगे, ये नहीं हैगा कि खेती वाली जमीन च कलोनी कट के लोगों नूं बेच गया बाद च कहिंदे इलीगल कलोनी है जी। लोगों नूं बेनती करांगे कि जदों प्लांट लैणा है तो जिहड़ा बंदा कलोनी कट रहा है जां जिहड़ा प्रॉपर्टी डीलर है तुहाडा उहदे तों एक ये जरूर देख लियो कि उहदी रजिस्ट्री का रंग किहड़ा है, जे रंग कलोनी वाला है तां लियो, नहीं लियो ना, क्योंकि वह फिर वह भजूगा, वह क्योंकि फिर भजूगा ना, सीवरेज पऊगा ना बिजली पऊगी, इस करके CLU NOC सारे चक्कर खत्म हो जाएंगे, आ NOC जे वो सब खत्म हो जाने हैं, तुम देखते जाओ आने वाले दिनों में करना है, असं सबनों असी अफोर्डेबल हाउस देवे, कोई बंदा यह जहाँ नहीं होगा जिसे सिर पर छत ना हो, पंजाबी यह जहाँ हो कोई जिसे सिर पर छत ना हो, असी तो लोगों मदद करने वाले लोग हाँ, असं तो पूरे मुल्क का ढिड भरने वाले लोग हाँ। सो इस करके धन्यवाद जी। सो मैं यही गल कहना, एक तो बिल्कुल मैं पता थोड़ी भावनावान थोड़े जज्बात ने नमें नमें जित के, और वो जितते भी उतों हाँ जितों 50 साल तो कोई मतलब सवाल ही नहीं पैदा हुंदा सी, ते जरूर खुशी का इशार करना बनता, तुसीं मेहनत की है, मेहनत तो बाद जिहड़ी सफलता मिलती है वो तो बाद जशन मनाए जाने चाहिए है, पर वो जशन हंकार च ना बदल जाण, बस ये मेरी तुहानूं बेनती है कि जशन मनाओ जरूर, खुशी मनाओ, पर किसी नूं तंग करके ना मनाओ भी किसी के घर मूर दी हारन मार के लंघ गए,
ਵੀ ਦੇਖੋ ਅਸੀਂ ਜਿੱਤ ਗਏ, ਫਿਰ ਇਹਦੇ ਹੁੱਲੜਬਾਜ਼ੀ ਲੱਗਦੀ ਹੈ ਫਿਰ ਇਹ। ਸੋ ਇਸ ਕਰਕੇ ਜਸ਼ਨ ਜ਼ਰੂਰ ਮਨਾਓ, ਜਿੱਤ ਦੀ ਖੁਸ਼ੀ ਹੈ, ਪਰ ਦੂਜਿਆਂ ਦੀ ਸੁਵਿਧਾ ਦਾ ਵੀ ਖਿਆਲ ਰੱਖੋ ਕਿ ਜਸ਼ਨ ਮਨਾਉਣ ਵੇਲੇ ਪਟਾਕੇ ਚਲਾ ਤੇ ਉਹਦੇ ਨਾਲ ਕੋਈ ਹੋਰ ਨੁਕਸਾਨ ਹੋ ਗਿਆ ਜਾਂ ਕੋਈ ਹੋਰ। ਸੋ ਸਭ ਨੇ ਆਪਾਂ ਨੇ ਇਕੱਠਿਆਂ ਨੇ ਮਿਲ ਕੇ ਚੱਲਣਾ। ਜਲੰਧਰ ਦੇ ਵੀ ਕੰਮ ਹੋਣਗੇ, ਪੰਜਾਬ ਦੇ ਸਾਰੇ ਦੇ ਕੰਮ ਹੋਣਗੇ, ਪਟਿਆਲੇ ਦੇ ਹੋਣਗੇ, ਸੰਗਰੂਰ ਦੇ ਹੋਣਗੇ, ਜਿੱਥੇ ਕਹੋਗੇ ਉਵੇਂ ਚੱਲਾਂਗੇ। ਔਰ ਮੈਨੂੰ ਸਭ ਤੋਂ ਵੱਧ ਖੁਸ਼ੀ ਇਸ ਗੱਲ ਦੀ ਹੈ ਕਿ ਬਟਨ ਤੁਸੀਂ ਇੱਕ ਦੱਬਿਆ, ਮੂੰਹ ਬਹੁਤ ਬੰਦ ਹੋ ਗਏ। ਜਲੰਧਰ ਦੇ ਲੋਕਾਂ ਨੇ ਬਟਨ ਇੱਕ ਦੱਬਿਆ, ਮੂੰਹ ਬਹੁਤ ਬੰਦ ਹੋ ਗਏ। ਸੋ ਮੂੰਹ ਬੰਦ ਕਰਨ ਵਾਲਾ ਬਟਨ ਜਦੋਂ ਦੱਬ ਦੋਗੇ ਨਾ, ਤਾਂ ਫਿਰ ਮੈਂ ਜੇ ਬਟਨ ਦੱਬਦਾ ਉਹਦੇ ਨਾਲ 25 ਕਰੋੜ ਦਾ ਉਦਘਾਟਨ ਹੋ ਜਾਂਦਾ ਅੱਜ ਜਿਵੇਂ ਕੀਤਾ। ਮੈਂ ਇੱਕ ਦਿਨ 'ਚ 5 ਤੋਂ 7 ਬਟਨ ਦੱਬਦਾ ਰੋਜ਼। ਚੰਡੀਗੜ੍ਹ ਸੈਕਟਰੀਏਟ ਲੈ ਆਉਂਦੇ ਨੇ, ਆਹ ਬਟਨ ਦੱਬ ਦਿਉ ਜੀ, ਇਹਦੇ ਨਾਲ ਫਲਾਨੀ ਸੜਕ ਦਾ ਉਦਘਾਟਨ ਹੋਜੂ। ਆਹ ਬਟਨ ਦੱਬ ਦਿਉ ਜੀ, ਇਹਦੇ ਨਾਲ ਆਪਣਾ ਮਿਲਕ ਪਲਾਂਟ ਦਾ ਆਹ ਜਿਹੜਾ ਉਹ ਹੈ ਆਪਾਂ 100 ਕਰੋੜ ਦਾ ਚਲਾਇਆ ਚੱਲ ਪਊਗਾ ਜੀ। ਆਹ ਬਟਨ ਮੇਰੇ ਕੋਲ 5 ਕੁ ਬਟਨ ਦੀ ਐਵਰੇਜ ਹੈ ਰੋਜ਼। 2 ਮੈਂ ਦੱਬ ਕੇ ਆਇਆ, 1 ਤੁਸੀਂ ਦਬਾ ਲਿਆ, 2 ਹਜੇ ਜਾ ਕੇ ਦੱਬਣੇ ਚੰਡੀਗੜ੍ਹ। ਇਹ ਬਟਨ ਮੈਂ ਕਿਉਂ ਦੱਬਦਾ? ਇਹ ਬਟਨ ਮੈਂ ਦੱਬਣ ਦੇ ਕਾਬਲ ਕਿਹਨੇ ਬਣਾਇਆ? ਤੁਸੀਂ 2022 'ਚ ਇੱਕ ਬਟਨ ਦੱਬਿਆ ਸੀ, ਇਹ ਉਹਦੇ ਕਰਕੇ ਹੈ। ਜਿਹੜਾ ਬਟਨ ਝਾੜੂ ਵਾਲਾ ਦੱਬਿਆ ਸੀ ਨਾ, ਉਹ ਬਟਨ ਦੱਬ ਕੇ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਜ਼ਿੰਮੇਵਾਰੀ ਸ਼ੁਰੂ। ਆਹ ਫਰਕ ਹੈ ਬਸ। ਸੋ ਅਸੀਂ ਆਮ ਲੋਕਾਂ ਦੇ ਨਾਲ ਹਾਂ, ਅਸੀਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਾਣਦੇ ਹਾਂ, ਅਸੀਂ ਕਰਪਸ਼ਨ ਦੇ ਖਿਲਾਫ ਹਾਂ। ਰੋਜ਼ ਇਹਨਾਂ ਦੀ ਪੇਸ਼ੀ ਪੈਂਦੀ ਹੈ, ਜਿਹੜੇ ਜਿਹਨੇ ਨੇ ਖਜ਼ਾਨਾ ਖਾਧਾ। ਹਾਂ, ਉਹ ਕਾਨੂੰਨ ਸਜ਼ਾ ਦੇਣਾ ਕਾਨੂੰਨ ਦਾ ਕੰਮ ਹੈ, ਅਸੀਂ ਇੱਕ ਵਾਰੀ ਉਹਨੂੰ ਕਚਹਿਰੀ ਤੱਕ ਲਿਆਉਣਾ, ਅੱਗੇ ਕਾਨੂੰਨ ਦਾ ਕੰਮ ਹੈ ਜੀ ਕਿ ਸਬੂਤ ਕਿੰਨੇ ਕਿੰਨੇ ਕੌਣ ਕਿ ਕਿਹਨੇ ਕਿੰਨਾ ਖਾਧਾ, ਉਹ ਸਾਰਾ ਕੁਛ ਹੋ ਜਾਂਦਾ। ਕਈਆਂ ਦੀਆਂ ਜ਼ਮਾਨਤਾਂ ਨਹੀਂ, ਕਈਆਂ ਦੀਆਂ ਹੋ ਜਾਂਦੀਆਂ ਨੇ, ਇਹ ਕਾਨੂੰਨ ਕਰਦਾ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਕਿ ਇਹਨਾਂ ਤੋਂ ਬਚੋ। ਇਹਨਾਂ ਨੇ ਨੈਗੇਟਿਵ ਪ੍ਰਚਾਰ ਕਰਨਾ ਹੁੰਦਾ, ਉਹ ਹੁਣ ਲੋਕਾਂ ਨੇ ਬੰਦ ਕਰਤਾ। ਤੁਸੀਂ ਦੇਖ ਲਓ ਕਿ ਉਸੇ ਸੋਸ਼ਲ ਮੀਡੀਆ 'ਤੇ ਪਹਿਲਾਂ ਕਿੰਨਾ ਬੋਲਦੇ ਸੀ, 13 ਤਰੀਕ ਨੂੰ 12 ਵਜੇ ਜਦੋਂ 50,000 ਤੋਂ ਲੀਡ ਵੱਧ ਗਈ, ਉਹੀ ਬੰਦੇ ਕਹਿਣ ਲੱਗੇ ਬੱਲੇ ਓਏ ਸ਼ੇਰਾ ਕਮਾਲ ਹੈ। ਉਹੀ ਬੱਲੇ ਸ਼ੇਰਾ 'ਤੇ ਆ ਜਾਂਦੇ ਨੇ ਜਿਹੜੇ ਪਹਿਲਾਂ ਗਾਲਾਂ ਕੱਢਦੇ ਹੁੰਦੇ ਨੇ, ਉਹ ਤਾਂ ਮੈਂ ਦੇਖੇ ਹੋਏ ਨੇ, ਉਹ ਤਾਂ ਮੈਂ ਕਈ ਵਾਰੀ ਦੇਖੇ ਹੋਏ ਨੇ। ਉਹ ਕਿੱਧਰ ਗਏ ਹੁਣ ਉਹ ਜਿਹੜੇ ਗਾਲਾਂ ਕੱਢਦੇ ਸੀਗੇ ਵੀਡੀਓ ਬਣਾ ਬਣਾ ਕੇ, ਹੈ ਜੀ? ਉਹਨਾਂ ਦੀ ਕੋਈ ਖਬਰ ਵੀ ਨਹੀਂ ਆਈ, ਆਉਂਦੀ ਵੀ ਨਹੀਂ। ਮਤਲਬ ਮੈਂ ਸਮਝ ਨਹੀਂ ਆਉਂਦੀ, ਕੋਈ ਚੰਗੇ ਤੋਂ ਚੰਗਾ ਕੰਮ ਕਰ ਲਓ, ਵਿੱਚੋਂ ਨਗੋਚ ਕੱਢਣੀ ਹੈ। ਆ ਹੁਣ ਜਿੱਤ ਗਏ, 60,000 ਤੇ ਜਿੱਤ ਗਏ, ਕਹਿੰਦੇ 35% ਵੋਟ ਪਈ ਹੈ। ਲੈ 60% ਤਾਂ ਫਿਰ ਖਿਲਾਫ ਹੀ ਨੇ। ਉਹ ਮੈਂ ਕਿਹਾ ਮੋਦੀ ਨੂੰ 31 ਪਈ ਸੀ, ਉਦੋਂ ਕਹਿੰਦੇ ਸੀ ਲਹਿਰ ਹੈ ਇਹ। ਬੀਜੇਪੀ ਵਾਲੇ ਕਹਿ ਰਹੇ ਨੇ ਕਿ 35% ਵੋਟ ਪਈ ਹੈ, 65% ਖਿਲਾਫ ਨੇ। ਮੋਦੀ ਨੂੰ 2014 ਅੱਜ ਦੇ ਦਿਨ 16 ਮਈ ਅੱਜ ਦੇ ਦਿਨ ਰਿਜ਼ਲਟ ਆਏ ਸੀ 2014 'ਚ, ਅੱਜ ਦੇ ਦਿਨ ਮੋਦੀ ਨੂੰ 31% ਵੋਟ ਪਈ ਸੀ, ਕਹਿੰਦੇ ਮੋਦੀ ਕੀ ਲਹਿਰ ਹੈ, ਅਤੇ ਉਹਦੇ ਵੀ ਤਾਂ 70% ਖਿਲਾਫ ਹੀ ਸੀ। ਫਿਰ ਇਹ ਥੋੜ੍ਹੀ ਹੁੰਦਾ, ਇਹ ਕੋਈ ਤਰੀਕਾ? ਕਿਸੇ ਨਾ ਕਿਸੇ ਤਰੀਕੇ ਨਾਲ ਹਾਰ ਤਾਂ ਮੰਨ ਲਓ, ਜ਼ਮਾਨਤ ਜ਼ਬਤ ਹੋ ਗਈ ਬੀਜੇਪੀ ਵਾਲਿਆਂ ਦੀ, ਹਜੇ ਵੀ ਕਹਿੰਦੇ ਠੀਕ ਰਹਿ ਗਏ ਇਸ ਤਾਂ। ਉਹ ਜਿਹੜੇ ਬਹਿੰਦੇ ਨੇ ਨਾ ਟੀ ਵੀ ਚੈਨਲਾਂ 'ਤੇ, ਵੈੱਬ ਚੈਨਲਾਂ 'ਤੇ ਜ਼ਿਆਦਾ ਬਹਿੰਦੇ ਨੇ ਸਿਆਣੇ, ਊਂ ਕੱਢੀ ਜਾਣਗੇ ਪਹਿਲੇ ਨੰਬਰ ਦੂਜੇ ਨੰਬਰ ਛੱਡੋ ਜੀ, ਤੀਜੇ ਅਤੇ ਚੌਥੇ ਵਾਲਿਆਂ ਨੇ ਕਮਾਲ ਕਰਤੀ, ਕੀ ਕਰਤੀ? ਉਹ ਆਪਸ 'ਚ ਜੋੜੀ ਜਾਂਦੇ ਨੇ, ਜੇ ਆਪਾਂ ਇਕੱਠੇ ਹੁੰਦੇ ਇੰਨੀਆਂ ਪੈ ਜਾਂਦੀਆਂ ਆਪਾਂ ਨੂੰ। ਲੈ ਮੈਂ ਕਿਹਾ ਸਾਰੇ ਹੀ ਹੋ ਜਾਓ ਇਕੱਠੇ, ਸਾਰੇ ਇੱਕ ਥਾਵੇਂ, ਇਹ ਤਾਂ ਵੀ ਹਾਰਨਗੇ ਦੇਖ ਲਿਓ ਤੁਸੀਂ। ਐਤਕੀ ਸਾਰੇ ਇਕੱਠੇ ਹੀ ਸੀ, ਸਾਰੇ ਹੀ ਇਕੱਠੇ ਸੀ, ਬੀਜੇਪੀ, ਕਾਂਗਰਸ, ਅਕਾਲੀ ਦਲ ਅਤੇ ਬਸਪਾ। ਇੱਕ ਦਿਨ 'ਚ 3 ਪ੍ਰੈਸ ਕਾਨਫਰੰਸਾਂ ਕਰਦੇ ਸੀ, ਗਾਲਾਂ ਉਹ ਇੱਕ ਮੈਨੂੰ ਹੀ ਹੁੰਦੀਆਂ ਸੀ, ਫਰਕ ਟਾਈਮ ਦਾ ਹੁੰਦਾ ਸੀ, ਇੱਕ 12 ਵਜੇ ਕੱਢਦਾ ਸੀ, ਇੱਕ 2 ਵਜੇ, ਇੱਕ 3 ਵਜੇ। ਮੈਂ ਕਿਹਾ ਇੱਕੋ ਹੀ ਕਰ ਲਿਆ ਕਰੋ ਯਾਰ, ਗਾਲਾਂ ਤਾਂ ਉਹੀ ਨੇ ਸਾਰੀਆਂ, ਸਹੀ ਹੈ ਨਾ? ਸੋ ਇਹਨਾਂ ਨੂੰ ਜਿਹੜਾ ਜਵਾਬ ਤੁਸੀਂ ਦਿੱਤਾ ਨਾ, ਮੈਨੂੰ ਉਸ ਗੱਲ ਦੀ ਖੁਸ਼ੀ ਹੈ ਬਸ, ਕਿਉਂਕਿ ਮੈਂ ਕਦੇ ਵੀ ਆਪ ਜਵਾਬ ਨਹੀਂ ਦਿੰਦਾ ਹੁੰਦਾ। ਮੈਂ ਤਾਂ ਲੋਕਾਂ ਨੂੰ ਕਹਿ ਦਿੰਦਾ, ਦੇਖ ਲਓ ਮੈਨੂੰ ਐਂ ਕਹਿੰਦੇ ਨੇ ਜੇ ਮੈਂ ਮਾੜਾਂ ਤਾਂ ਮੈਨੂੰ ਵੋਟ ਨਾ ਪਾਇਓ, ਜੇ ਤੁਹਾਨੂੰ ਲੱਗਦਾ ਕਿ ਹਾਂ ਤੁਹਾਡਾ ਜਵਾਕ ਹੈ ਯਾਰ, ਤੁਹਾਡਾ ਹੀ ਮੁੰਡਾ, ਮੈਂ ਤੁਹਾਡੇ ਵਾਸਤੇ ਸੁਣਦਾ, ਤਾਂ ਵੋਟਾਂ ਪਾ ਕੇ ਜਵਾਬ ਦੇ ਦਿਓ ਲੋਕਾਂ ਨੇ, ਰਵਾ ਦੇ ਤਾਂ ਲੋਕਾਂ ਨੇ ਪਾ ਦੇ। ਇਹ ਕਹਿੰਦੇ ਆ ਸਾਡਾ ਇਹ ਵੋਟ ਬੈਂਕ ਹੈ, ਫਲਾਨਾ ਬੈਂਕ ਹੈ, ਇਹਨੂੰ ਬੈਂਕਾਂ ਬਹੁਤ ਯਾਦ ਆਉਂਦੀਆਂ।
ਸੋ ਕੋਈ ਕਿਸੇ ਦਾ ਵੋਟ ਬੈਂਕ ਨਹੀਂ ਹੈਗਾ। ਲੋਕ ਸਿਰਫ ਕੰਮ ਨੂੰ ਵੋਟ ਪਾਉਂਦੇ ਆ। ਕੱਲ ਨੂੰ ਸਾਡੇ ਮੰਤਰੀ ਕੰਮ ਨਾ ਕਰਨ, ਅਗਲੀ ਵਾਰ ਨੂੰ ਲੋਕ ਸਾਨੂੰ ਵੀ ਕਹਿਣਗੇ ਭਾਈ ਸਤਿ ਸ਼੍ਰੀ ਅਕਾਲ, ਔਰ ਕਹਿ ਸਕਦੇ ਨੇ, ਇਹ ਉਹਨਾਂ ਦਾ ਹੱਕ ਹੈ। ਕੰਮ ਕਰਾਂਗੇ, ਲੋਕਾਂ ਤੱਕ ਸਹੂਲਤਾਂ ਪਹੁੰਚਣਗੀਆਂ, ਉੱਥੇ ਤੁਹਾਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ। ਉਹ ਕਹਿੰਦੇ ਅਸੀਂ ਤਾਂ ਇੱਧਰ ਪਾਉਣੇ ਆ ਜਿਨ੍ਹਾਂ ਨੇ ਸਾਨੂੰ ਆ ਦਿੱਤਾ, ਅਸੀਂ ਨਹੀਂ ਇਹ ਜਾਤ ਪਾਤ ਦੇ ਮਗਰ ਜਾਣਾ, ਅਸੀਂ ਨਹੀਂ ਨਫ਼ਰਤ ਦੀ ਰਾਜਨੀਤੀ ਕਰਨੀ। ਆਹ ਫਰਕ ਹੈ। ਸੋ ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਇਹ ਹੈ, ਜੇ ਸ਼ਾਨਦਾਰ ਬੱਸ ਸਟੈਂਡ ਪੰਜਾਬ ਦੇ ਵਿੱਚ ਖੁੱਲ੍ਹਣਗੇ ਔਰ ਇਲੈਕਟ੍ਰਿਕ ਵਹੀਕਲਾਂ ਨਾਲ ਸਾਡੀ ਅਗਲੀ ਪੋਲਿਸੀ ਆ ਰਹੀ ਹੈ, ਤੁਹਾਨੂੰ ਸ਼ਹਿਰ ਦੇ ਵਿੱਚ 15 ਤੋਂ 20 ਸੀਟਾਂ ਆਉਣੀਆਂ, 25-25 ਸੀਟਾਂ ਆਉਣੀਆਂ, ਸ਼ਾਨਦਾਰ ਬੱਸਾਂ ਇੱਥੋਂ ਯੂਨੀਵਰਸਿਟੀ, ਯੂਨੀਵਰਸਿਟੀ ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ ਪੁਰਾਣਾ ਬੱਸ ਸਟੈਂਡ, ਪੁਰਾਣੇ ਬੱਸ ਸਟੈਂਡ ਤੋਂ ਮਹਿੰਦਰਾ ਕਾਲਜ, ਮਹਿੰਦਰਾ ਕਾਲਜ ਤੋਂ ਸਰਕਾਰੀ ਕਾਲਜ, YPS ਫੁਹਾਰਾ ਚੌਂਕ, ਸਨੌਰ ਵਾਲਾ ਅੱਡਾ, ਜਿੱਧਰ ਮਰਜ਼ੀ ਤੁਸੀਂ ਜਾਣਾ ਤੁਹਾਨੂੰ ਬੱਸਾਂ ਮਿਲਣਗੀਆਂ। ਕਿਉਂਕਿ ਮੈਂ ਤਾਂ ਰਿਹਾ, ਮੇਰਾ ਤਾਂ ਸ਼ਹਿਰ ਹੈ, ਮੈਂ ਤਾਂ ਇੱਥੇ ਰਿਹਾ 6 ਸਾਲ, ਮੈਂ ਤਾਂ ਇਕੱਲੀ ਇਕੱਲੀ ਗਲੀ ਜਾਣਦਾ। ਸੋ ਇਸ ਕਰਕੇ ਇਹ ਜਿਹੜੇ ਵਿਕਾਸ ਦੇ ਕੰਮ ਨੇ, ਇਹ ਕੋਡ ਕਰਕੇ ਰੁਕਿਆ ਹੋਇਆ ਸੀ, ਨਹੀਂ ਤਾਂ ਪਹਿਲਾਂ ਹੋ ਜਾਣਾ ਸੀ। ਸੋ ਅੱਜ ਇਹਦਾ ਉਦਘਾਟਨ ਹੋ ਗਿਆ, ਬੱਸ ਅੱਡਾ ਤੁਹਾਡਾ, ਇਹਨੂੰ ਤੁਸੀਂ ਸਾਫ਼ ਰੱਖਣਾ, ਇਹਨੂੰ ਕਾਮਯਾਬ ਕਰਨਾ। ਅੱਗੇ ਹੋਰ ਵੀ ਆਉਣ ਵਾਲੇ ਦਿਨਾਂ 'ਚ ਸਭ ਤਹਿਸੀਲਾਂ ਬਣਨਗੀਆਂ, ਉਹਨਾਂ ਦੇ ਵੀ ਉਦਘਾਟਨ ਕਰ ਰਹੇ ਹਾਂ, ਸਕੂਲ ਬਣਨਗੇ, ਆਮ ਆਦਮੀ ਕਲੀਨਿਕ ਬਣਨਗੇ, ਔਰ ਜੋ ਸਹੂਲਤਾਂ ਲੋਕਾਂ ਨੂੰ ਅਸੀਂ ਸਰਕਾਰ ਵੱਲੋਂ ਦੇ ਸਕਦੇ ਦੇਵਾਂਗੇ। ਕੋਈ ਘਾਟਾ ਸਾਡੇ ਖਜ਼ਾਨੇ 'ਚ ਨਹੀਂ ਹੈਗਾ, ਉਹ ਵੀ ਸਾਰਾ ਖਜ਼ਾਨਾ ਵੀ ਅਸੀਂ ਤੁਸੀਂ ਦੇਖ ਲਓ, ਅੱਜ 16 ਤਰੀਕ ਹੈ, 14 ਮਹੀਨੇ ਹੋ ਗਏ ਅੱਜ, ਔਰ ਅੱਜ ਦਾ ਦਿਨ ਉਹ ਦਿਨ ਹੈ 16 ਮਈ 2014 ਨੂੰ ਪਹਿਲੀ ਵਾਰ ਪਾਰਲੀਮੈਂਟ ਦੇ ਵਿੱਚ ਮੈਨੂੰ ਚੁਣਿਆ ਸੀ ਲੋਕਾਂ ਨੇ, ਸੰਗਰੂਰ ਦਿਆਂ ਨੇ। ਇਹੋ ਜਿਹੇ ਵੇਲੇ ਨੂੰ 2.25 ਲੱਖ ਦੀ ਲੀਡ ਹੋ ਗਈ ਸੀ, ਸੁਖਦੇਵ ਸਿੰਘ ਢੀਂਡਸਾ ਅਤੇ ਬਜਿੰਦਰ ਸਿੰਗਲਾ ਸੀ ਇਹੋ ਜਿਹੇ ਵੇਲੇ ਨੂੰ, ਉਹ ਕਹਿੰਦੇ ਸੀ ਤੁੱਕਾ ਲੱਗ ਗਿਆ, ਫਿਰ 2019 'ਚ ਹਰਾਏ, ਫਿਰ ਕਹਿੰਦੇ ਕੋਈ ਨਹੀਂ ਇੱਕੋ ਹੀ ਆਇਆ, ਫਿਰ 2022 'ਚ ਹਰਾਏ, ਕਹਿੰਦੇ ਚੱਲਣੀ ਨਹੀਂ, ਚੱਲ ਵੀ ਗਈ, ਕਹਿੰਦੇ ਜਲੰਧਰ ਨਹੀਂ ਜਿੱਤੀ ਜਾਣੀ, ਜਲੰਧਰ ਵੀ ਜਿੱਤ ਗਏ, ਹੁਣ ਕਹਿੰਦੇ 24 'ਚ ਦੇਖਾਂਗੇ, ਉਹ ਵੀ ਹਾਰ ਜਾਣਗੇ, ਦੇਖੇ ਤੁਸੀਂ 24 ਵੀ ਹਾਰ ਜਾਣਗੇ, ਫਿਰ ਕਹਿੰਦੇ 27 'ਚ ਨਹੀਂ ਗੱਲ ਬਣਨੀ, ਇਹ ਐਂ ਤੁਰੇ ਜਾਣਗੇ ਜੀ, ਇਹ ਐਂ ਤੁਰੇ ਜਾਂਦੇ। ਇਹਨਾਂ ਦਾ ਇੱਕੋ ਹੀ ਹੱਲ ਹੈ ਬਸ, ਇਹਨਾਂ ਕਨੀ ਧਿਆਨ ਨਾ ਦਿਓ, ਇਹਨਾਂ ਕਨੀ ਧਿਆਨ ਹੀ ਨਾ ਦਿਓ ਬਸ। ਹੁਣ ਸੁਖਬੀਰ ਬਾਦਲ ਦੀਆਂ ਗੱਲਾਂ ਸੁਣਨਾ ਨਹੀਂ, ਕੋਈ ਪੱਤਰਕਾਰ ਮੈਨੂੰ ਪੁੱਛਣਾ ਸੁਖਬੀਰ ਬਾਦਲ ਨੇ ਐਂ ਕਿਹਾ ਜੀ, ਮੈਂ ਯਾਰ ਛੱਡ ਪਰੇ ਯਾਰ, ਵਿਚਾਰਾ ਹੁਣ ਜੈਨ ਜਿੰਨੀ ਕੱਕਲ ਹੈ ਉਨੀ ਕੁ ਗੱਲ ਕਰ ਲੈਂਦਾ, ਚੱਲ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ, ਚੱਲ ਛੱਡੋ ਪਰੇ। ਮਜੀਠੀਏ ਨੇ ਐਂ ਕਿਹਾ ਜੀ, ਹੁਣ ਮੈਂ ਉਹਨਾਂ ਦਾ ਜਵਾਬ ਦੇਵਾਂ ਜਿਹੜੇ ਜਲਿਆਂ ਵਾਲੇ ਬਾਗ ਦੇ ਕਾਤਲ ਕਰਾਉਂਦੇ ਸੀ, ਮੈਂ ਉਹਨਾਂ ਦਾ ਜਵਾਬ ਦੇਵਾਂ ਉਹਨਾਂ ਦੀਆਂ ਗੱਲਾਂ, ਉਹ ਮੈਨੂੰ ਸਰਟੀਫਿਕੇਟ ਦੇਣਗੇ ਕਿ ਮੈਂ ਪੰਜਾਬ ਨੂੰ ਕਿੰਨਾ ਕੁ ਪਿਆਰ ਕਰਦਾ, ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਦੇ ਕਾਤਲ ਨੂੰ ਉਸੇ ਦਿਨ ਰਾਤ ਨੂੰ ਰੋਟੀ ਖਵਾਈ ਸੀ, ਉਹਨਾਂ ਦੀਆਂ ਗੱਲਾਂ ਸੁਣੀਆਂ ਆਪਾਂ। ਜਿਹੜੇ ਨਸ਼ਿਆਂ ਦੇ ਤਸਕਰ ਹਜੇ ਵੀ ਜ਼ਮਾਨਤ 'ਤੇ ਨੇ, ਉਹਨਾਂ ਦੀਆਂ ਗੱਲਾਂ ਕਰੀਏ ਆਪਾਂ? ਉਹਨਾਂ ਦੀਆਂ ਗੱਲਾਂ ਕਰਕੇ ਟਾਈਮ ਹੀ ਖਰਾਬ ਹੀ ਕਰਨਾ, ਜਦੋਂ ਲੋਕਾਂ ਨਹੀਂ ਹਰਾਤੇ। ਇੱਕ ਬਟਨ ਨਾਲ 2 ਸਿੱਟੇ ਨੇ ਅੰਮ੍ਰਿਤਸਰੀਆਂ ਨੇ, ਉਹਨਾਂ ਨੇ ਇੱਕ ਬਟਨ ਹੈ, ਬਟਨ ਇੱਕ ਦੱਬਿਆ, ਡਿੱਗੇ 2 ਨੇ, ਔਰ ਦੋਨੇ ਆਪਸ 'ਚ ਗੱਲਾਂ ਕਰੇ, ਉਹ ਲੰਬੂ ਏ, ਉਹ ਤੂੰ ਏ, ਲੋਕ ਕਹਿੰਦੇ ਤੁਸੀਂ ਲੜੀ ਜਾਓ ਯਾਰ, ਤੁਹਾਨੂੰ ਕੰਮ ਕਰ ਲੈਣ। ਸੋ ਇਹ ਜਿਹੜੀ ਭਾਸ਼ਾ ਦੀ ਮਰਿਆਦਾ ਵਾਲੀ ਜਿਹੜੀ ਹੈ ਨਾ, ਇਹ ਸਾਡੇ ਕਮੀ ਤਾਂ ਹੈ ਕਿਉਂਕਿ ਜਿਹੜੇ ਇਹ ਲੀਡਰ ਨੇ ਨਾ, ਇਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਨੇ। ਸਰਕਾਰੀ ਸਕੂਲਾਂ 'ਚ ਨਾ ਤਹਿਜੀਬ, ਆਮ ਘਰਾਂ 'ਚ ਤਹਿਜੀਬ ਸਿਖਾਈ ਜਾਂਦੀ ਹੈ ਕਿ ਤੂੰ ਨਹੀਂ ਕਹਿਣਾ ਪੁੱਤ, ਤੁਸੀਂ ਕਹਿਣਾ, ਜੇ ਉਹ ਹੋਰ ਵੀ ਜ਼ਿਆਦਾ ਰਿਸਪੈਕਟੇਬਲ ਹੈ ਆਪ ਜੀ, ਇਹ ਆਪਣੇ ਸਿਖਾਇਆ ਜਾਂਦਾ। ਇਹਨਾਂ ਦੇ ਇਕੱਲਾ ਯੂ ਹੈ, ਯੂ 'ਚ ਤੂੰ ਹੀ ਹੁੰਦਾ ਬਸ, ਇਸ ਕਰਕੇ ਉਹਨੂੰ ਪਤਾ ਹੀ ਨਹੀਂ ਵੀ ਕਿਹਨੂੰ ਕੀ ਕਹਿਣਾ, ਕੌਣ ਵੱਡਾ ਕੌਣ ਛੋਟਾ, ਯੂ ਨਾ ਤਾਂ ਪਤਾ ਹੀ ਨਹੀਂ ਲੱਗਦਾ, ਤੂੰ ਨਾ ਪਤਾ ਲੱਗਦਾ, ਛੋਟੇ ਨੂੰ ਤੂੰ ਕਹਿੰਦੇ ਆਪਾਂ, ਵੱਡੇ ਨੂੰ ਤੁਸੀਂ ਕਹਿੰਦੇ ਆ, ਇੱਥੇ ਯੂ 'ਚ ਤਾਂ ਨਹੀਂ ਪਤਾ ਲੱਗਦਾ ਨਾ। ਸੋ ਆਪਣੀ ਭੋਸ਼ ਕਦੇ ਬੋਲੀ ਤਾਂ ਇਹਨਾਂ ਨੇ ਆਪ, ਅਖਬਾਰ ਨਹੀਂ ਪੜ੍ਹ ਸਕਦੇ ਪੰਜਾਬੀ ਦਾ, ਸ਼ਰਤ ਲਾਓ, ਅਖਬਾਰ ਨਹੀਂ ਪੜ੍ਹ ਸਕਦੇ ਪੰਜਾਬੀ ਦਾ, ਇਹ ਉਹ ਸਾਡੇ ਪੰਜਾਬੀ ਦੇ ਨੰਬਰਦਾਰ ਬਣਦੇ ਆ। ਹੁਣ ਉਹ ਦੋਨਾਂ ਦੀ ਫੋਟੋ ਦੇਖੀ, ਸੁਖਬੀਰ ਬਾਦਲ ਅਤੇ ਮਨਪ੍ਰੀਤ ਬਾਦਲ ਦੀ ਕਿਤਾਬ ਜੀ, ਕਿਤਾਬ ਜੀ ਚੱਕੀ ਬੈਠੇ, ਐਂ ਦੱਸੀ ਜਾਂਦਾ ਮਨਪ੍ਰੀਤ ਬਾਦਲ ਵੀ ਤੁਸੀਂ 3 'ਤੇ ਅਸੀਂ 4 'ਤੇ, ਚੱਲ ਨੀਟੂ ਛੱਟਰਾਂ ਤੋਂ ਉੱਪਰ ਰਹਿ ਗਏ, ਇੱਕੋ ਘਰ 'ਚ 2 ਝੰਡੇ ਨੇ, ਕੰਧ ਸਾਂਝੀ ਹੈ,
ਸੁਖਵੀਰ ਬਾਦਲ ਅਤੇ ਮਨਪ੍ਰੀਤ ਬਾਦਲ ਇੱਕੋ ਘਰ ਦੋ ਝੰਡੇ, ਇੱਕ ਕਾਦੀਆਂ ਘਰ ਹੈ ਬਾਜਵੇ ਦਾ, ਉਹਦੇ ਗਰਾਊਂਡ ਫਲੋਰ 'ਤੇ ਕਾਂਗਰਸ ਦਾ ਹੈ, ਫਸਟ ਫਲੋਰ 'ਤੇ ਬੀ ਜੇ ਪੀ ਦਾ, ਉਹ ਵੀ ਇੱਕੋ ਘਰ 'ਚ ਦੋ ਝੰਡੇ। ਜੇ 12 ਪੌੜੀਆਂ ਚੜ੍ਹ ਜੇ ਬਾਜਵਾ ਗਲਤੀ ਨਾਲ ਬੀ ਜੇ ਪੀ ਸ਼ਾਮਿਲ ਹੋ ਜੂਗਾ। ਇਹ ਸਾਨੂੰ ਸਿਖਾਉਣਗੇ ਯਾਰ ਕਿ ਜੀ ਕਿਵੇਂ ਚਲਾਉਣਾ ਪੰਜਾਬ ਜਾਂ ਪੰਜਾਬ ਦੀਆਂ ਸਮੱਸਿਆਵਾਂ ਕੀ ਨੇ, ਇਹ ਦੱਸਣਗੇ ਸਾਨੂੰ। ਮੈਨੂੰ ਤਾਂ ਬਸ ਇਸੇ ਗੱਲ ਦਾ ਦੁੱਖ ਹੈ ਵੀ ਇਹਨਾਂ ਦੀ ਗੱਲ ਇਹ ਦੱਸਣਗੇ ਸਾਨੂੰ ਹੁਣ ਕਿ ਪੰਜਾਬ ਕੀ ਹੁੰਦਾ, ਪੰਜਾਬ ਦੇ ਕਿਸਾਨ ਦਾ ਦਰਦ ਕੀ ਹੈ, ਮਜ਼ਦੂਰ ਦਾ ਕੀ ਹੈ। ਕਦੇ ਦਿਹਾੜੀਆਂ ਪੁੱਛਣ ਗਏ ਆ? ਕਦੇ ਦੋ ਵੀਲ ਵਾਲੇ ਇੰਜਣ ਦੇ ਸਲੈਂਸਰ ਮੂਹਰੇ ਮੱਛਰਦਾਨੀ ਲਾ ਕੇ ਸੁੱਤੇ ਆ? ਕਦੇ ਵੱਟਾਂ ਪੋਚੀਆਂ? ਪੁੱਛੋ ਇਹਨਾਂ ਨੂੰ। ਮਹਿੰਗੀਆਂ ਗੱਡੀਆਂ 'ਚ, ਮਹਿੰਗੇ ਸਕੂਲਾਂ 'ਚ ਪੜ੍ਹ ਕੇ ਉਹ ਲਾ ਕੇ ਐਨਕਾਂ ਗਾਲਾਂ ਕੱਢਣ ਨੂੰ ਆ ਜਾਂਦੇ ਨੇ। ਉਹ ਕੈਪਟਨ ਅਮਰਿੰਦਰ ਕਹਿੰਦਾ ਭਗਵੰਤ ਮਾਨ ਨੂੰ ਤਜਰਬਾ ਨਹੀਂ। ਮੈਂ ਕਿਹਾ ਲੋਕ ਦੁਖੀ ਤਜਰਬੇਕਾਰਾਂ ਤੋਂ ਨੇ, ਤਜਰਬਾ ਨਹੀਂ। ਅਤੇ ਮਹਾਰਾਣੀ ਕੋਲ ਬਹੁਤ ਤਜਰਬਾ ਸੀ, ਗਾਂਧੀ ਗਾਂਧੀ ਨੇ ਹਰਾਤੀ ਸੀ। ਢੀਂਡਸੇ ਕੋਲ ਬਹੁਤ ਤਜਰਬਾ ਸੀ, ਸਿੰਗਲੇ ਕੋਲ ਬਹੁਤ ਤਜਰਬਾ ਸੀ, ਅੱਜ ਹਰਾਤੇ ਸੀ ਉਹ। ਤਜਰਬਾ ਹੌਲੀ ਹੌਲੀ ਆਉਂਦਾ ਹੁੰਦਾ, ਸਿੱਖ ਕੇ ਹੋ ਜੂਗਾ। ਐਂ ਹੁਣ ਕੋਈ ਜੰਮਦਾ ਹੀ ਬੰਦਾ ਥੋੜ੍ਹੀ ਕੋਈ ਬਣ ਜਾਂਦਾ। ਤਜਰਬਾ ਲੋਕਾਂ 'ਚੋਂ ਹੀ ਲਈਦਾ, ਕੰਮ ਕਰਕੇ, ਗਲਤੀਆਂ ਕਰਕੇ। ਜੇ ਸਿਆਣੇ ਕਹਿੰਦੇ ਜਿਹਨੇ ਕੋਈ ਗਲਤੀ ਨਹੀਂ ਕੀਤੀ ਤਾਂ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਤੁਹਾਡੇ ਨਾਲ ਖੜਾਂਗੇ। ਕੋਈ ਫੈਸਲੇ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਦੇਰ ਹੋ ਜਾਂਦੀ ਹੈ, ਜਿਹਨਾਂ 'ਚ ਕਰਨ ਨੂੰ ਸਿਸਟਮ ਪੁਰਾਣਾ ਹੈ, ਉਹਨੂੰ ਗਰੀਸ ਕਰਨੀ ਹੈ, ਸਿਸਟਮ ਨੂੰ ਫਾਸਟ ਕਰਨਾ। ਕਰੀ ਜਾਂਦੇ ਹਾਂ ਹਰ ਰੋਜ਼, ਇੱਕਦਮ ਨਹੀਂ ਹੁੰਦਾ ਸਾਰਾ ਕੁਛ। ਹਰ ਰੋਜ਼ ਕੋਈ ਨਾ ਕੋਈ ਤਰੀਕਾ ਲੱਭ ਕੇ ਆਪਾਂ ਕਰ ਰਹੇ ਹਾਂ ਕਿ ਆਹ ਹੁਣ ਪਹਿਲਾਂ ਮਊ ਆਣੇ ਹੁੰਦਾ ਸੀ, ਆਹ ਹੁਣ ਆਉਣ ਵਾਲੇ ਦਿਨਾਂ 'ਚ ਦੋ ਚਾਰ ਦਿਨਾਂ 'ਚ ਅਮਰਗੜ੍ਹ ਦੇ ਨੇੜੇ ਬਾਗੜੀਆਂ ਨੇੜੇ ਤੋਲਾਵਾਲ ਪਿੰਡ ਹੈ, ਉੱਥੇ ਖੁੱਲੂਗਾ ਡਰਾਈਵਿੰਗ ਸਕੂਲ, ਜਿਹੜਾ ਪਹਿਲਾਂ ਮਊ ਆਣੇ ਹੁੰਦਾ ਸੀ, ਜਿਹੜਾ ਉਹ ਇੱਥੇ ਲਿਆਵਾਂਗੇ। ਇੱਕ ਦੁਆਬੇ 'ਚ ਲੈ ਕੇ ਜਾਵਾਂਗੇ, ਇੱਕ ਮਾਝੇ 'ਚ ਦੇਵਾਂਗੇ, ਤਾਂ ਕਿ ਲੋਕਾਂ ਨੂੰ ਇੱਧਰ ਉੱਧਰ ਆਉਣ ਦੀ ਉਹ ਨਾ ਰਹੇ। ਕੱਲ੍ਹ ਨੂੰ ਕੈਬਨਿਟ ਜਲੰਧਰ ਕਰਨ ਦਾ ਮਤਲਬ ਹੈ ਸਰਕਾਰ ਤੁਹਾਡੇ ਦੁਆਰ। ਅਸੀਂ ਲੋਕਾਂ ਨੂੰ ਚੰਡੀਗੜ੍ਹ ਨਹੀਂ ਬੁਲਾਉਣਾ ਚਾਹੁੰਦੇ, ਚੰਡੀਗੜ੍ਹ ਨੂੰ ਲੋਕਾਂ ਦੇ ਕੋਲ ਲੈ ਕੇ ਜਾਣਾ ਚਾਹੁੰਦੇ ਹਾਂ। ਅਸੀਂ ਜਾਈਏ ਲੋਕਾਂ ਕੋਲ, ਲੋਕਾਂ ਦੀਆਂ ਸਮੱਸਿਆਵਾਂ। ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਜਿਨ੍ਹਾਂ ਨੂੰ ਪਿੰਡੋਂ ਸ਼ਹਿਰ ਤੱਕ ਜਾਣ ਵਾਸਤੇ ਵੀ ਇੱਕ ਬੰਦੇ ਦੀ ਲੋੜ ਪੈਂਦੀ ਹੈ। ਬਜ਼ੁਰਗ ਨੇ, ਕੋਈ ਉਹਨਾਂ ਕੋਲ ਵਾਹਨ ਨਹੀਂ, ਕੋਈ ਕੋਈ ਕਿਸੇ ਨਾ ਕਿਸੇ ਦੀਆਂ ਮਿੰਨਤਾਂ ਤਰਲੇ ਆਸਾਨ ਕਰਾਉਣਾ ਪੈਂਦਾ। ਜੇ ਉੱਥੇ ਚਲੇ ਗਏ ਡੀ ਸੀ, ਏ ਡੀ ਸੀ ਉਹਨਾਂ ਦੇ ਪਿੰਡ ਹੀ ਚਲੇ ਗਏ, ਉਹ ਜਾ ਕੇ ਪੈਦਲ ਤੁਰ ਕੇ ਜਾ ਕੇ ਆਪਦੇ ਪੇਪਰ ਥੱਲੇ ਕੰਮ ਕਰਾ ਲੂਗਾ, ਹੋਊਗਾ ਇਹ? ਮੈਂ, ਮੇਰੇ 32 ਦੰਦ ਨੇ, ਮੈਂ ਜੋ ਕਹਿਣਾ ਜੀ ਮੈਂ ਉਹੀ ਕਹਿਣਾ ਜੋ ਮੈਂ ਕਰ ਸਕਦਾ, ਜੋ ਮੈਂ ਨਹੀਂ ਕਹਿੰਦਾ ਮੈਂ ਕਹਿੰਦੇ ਮੈਂ ਨਹੀਂ ਕਰ ਸਕਦਾ ਜੀ। ਇਹ ਜੋ ਮੈਂ ਕਰ ਸਕਦਾ ਉਹ ਮੈਂ ਕਹਿ ਦਿੰਦਾ। ਸੋ ਮੈਂ ਪਹਿਲਾਂ ਕਹਿਤਾ ਸੀ, ਮੈਂ ਤਾਂ ਜਦੋਂ ਮੈਨੂੰ ਪੱਤਰਕਾਰ ਨੇ ਪੁੱਛਿਆ 2019 'ਚ, ਕਹਿੰਦੇ ਅਕਾਲੀ ਦਲ ਦਾ ਕੀ ਬਣੂ, ਮੈਂ ਕਿਹਾ 2019, ਮੈਂ ਕਿਹਾ 1920 'ਚ ਸ਼ੁਰੂ, 2019 'ਚ ਖਤਮ। ਨਿਬੜ ਗਿਆ ਕੰਮ, ਨਿਬੜ ਗਿਆ ਕੰਮ ਹੁਣ, ਠੀਕ ਹੈ ਨਾ। ਸੋ ਜਦੋਂ ਤੁਸੀਂ ਲੋਕ ਪੱਖੀ ਨੀਤੀਆਂ ਛੱਡ ਦੋਗੇ, ਜਦੋਂ ਤੁਸੀਂ ਪਰਿਵਾਰ ਨੂੰ ਪਾਲਣ ਲੱਗ ਜਾਓਗੇ, ਜਦੋਂ ਤੁਸੀਂ ਮਾਫੀਆ ਪਾਲਣ ਲੱਗ ਜਾਓਗੇ, ਤਾਂ ਲੋਕ ਜਿਹੜੇ ਨੇ ਉਹ ਪਤਾ ਨਹੀਂ ਲੱਗਦਾ ਫਿਰ ਕਦੋਂ ਛੱਡ ਜਾਂਦੇ ਨੇ। ਉਹੀ ਲੋਕ ਛੱਡ ਗਏ ਜਿਹੜੇ ਪਹਿਲਾਂ ਸਾਥ ਦਿੰਦੇ ਸੀ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਖੁਸ਼ ਵੀ ਹੋ, ਤੁਹਾਨੂੰ ਵਧਾਈ ਵੀ ਦਿੰਦਾ, ਕੰਮ ਤੁਸੀਂ ਕੀਤਾ। ਕਿਉਂਕਿ ਅਸੀਂ ਤਾਂ ਰੋਡ ਸ਼ੋਅ ਕਰਕੇ ਜਾਂ ਰੈਲੀ ਕਰਕੇ ਚਲੇ ਜਾਂਦੇ ਹਾਂ, ਲੋਕਾਂ ਦਾ ਸਾਹਮਣਾ ਤੁਹਾਨੂੰ ਕਰਨਾ ਪੈਂਦਾ, ਲੋਕਾਂ ਦੀਆਂ ਸਮੱਸਿਆਵਾਂ ਸਾਹਮਣਾ। ਆਉਣ ਵਾਲੇ ਦਿਨਾਂ 'ਚ ਦੋ ਚਾਰ ਇਹੋ ਜਿਹੀਆਂ ਸਕੀਮਾਂ ਆਉਣਗੀਆਂ, ਤੁਸੀਂ ਖੁਸ਼ ਹੋਵੋਗੇ, ਤੁਸੀਂ ਮਾਣ ਸਤਿਕਾਰ ਨਾਲ ਦੱਸੋਗੇ ਅਸੀਂ ਆਮ ਆਦਮੀ ਪਾਰਟੀ ਵਾਲੇ ਹਾਂ। ਬੁਢਾਪਾ ਪੈਨਸ਼ਨ ਅਤੇ ਰਾਸ਼ਨ, ਵਿਧਵਾ ਪੈਨਸ਼ਨ, ਜਿੰਨੀ ਕਿਸਮ ਦੀਆਂ ਸਰਵਿਸਾਂ ਨੇ ਉਹ ਸਾਰੀਆਂ ਘਰੇ ਡੋਰ ਟੂ ਡੋਰ ਡਿਲੀਵਰੀ ਹੋਊਗੀ, ਇੱਧਰ ਉੱਧਰ ਆਉਣ ਦੀ ਲੋੜ ਨਹੀਂ ਪੈਣੀ ਤੁਹਾਨੂੰ। ਔਰ ਉਹਦੇ ਵਿੱਚੋਂ ਨੌਕਰੀਆਂ ਵੀ ਮਿਲਣਗੀਆਂ, ਰੋਜ਼ਗਾਰ ਮਿਲੂਗਾ, ਕਿ ਬੈਂਕਾਂ ਨੂੰ ਬੰਦੇ ਚਾਹੀਦੇ ਹੋਣਗੇ ਜਿਹੜੇ ਘਰਾਂ 'ਚ ਡਿਲੀਵਰੀ ਕਰਨ, ਅਸੀਂ ਉਹ ਸਾਰੇ ਤੁਹਾਡੇ 'ਚ ਰੱਖਣੇ ਹੈ ਕਿ ਤੁਸੀਂ ਘਰਾਂ ਨੂੰ ਜਾਣਦੇ ਹੋ ਉਹਨਾਂ ਨੂੰ ਸਾਰਿਆਂ ਨੂੰ। ਕਿਸੇ ਦਾ ਮੈਂ ਇਸ ਕਰਕੇ ਰਾਸ਼ਨ ਨਹੀਂ ਕੱਟਦਾ, ਕਿਸੇ ਦਾ ਮੈਂ ਬੁਢਾਪਾ ਪੈਨਸ਼ਨ ਜਾਂ ਵਿਧਵਾ ਇਸ ਕਰਕੇ ਨਹੀਂ ਕੱਟਦਾ ਮੈਂ ਕਿ ਫਲਾਨੀ ਪਾਰਟੀ ਦੇ ਨੇ, ਨਾ ਉਹ ਕੋਈ ਸਾਡੇ ਇੱਦਾਂ ਦਾ ਕੋਈ ਬਦਲਾਖੋਰੀ ਦੀ ਭਾਵਨਾ ਨਹੀਂ। ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦਾ ਵੀ ਧੰਨਵਾਦ, ਪਰ ਮੁੱਖ ਮੰਤਰੀ ਤਾਂ ਉਹਨਾਂ ਦੇ ਵੀ ਹੈਗੇ ਆ ਨਾ। ਤਾਂ ਸਾਰੇ ਪੰਜਾਬ ਦੀ ਉਹ ਸੇਵਾ ਕਰਨੀ ਹੈ, ਸਾਰਾ ਪੰਜਾਬ ਤਰੱਕੀ ਕਰੂਗਾ।
ਤਾਂ ਨੰਬਰ 1 ਸੂਬਾ ਬਣੂਗਾ। ਕਿਸੇ ਦੀ ਲੀ ਛੋਟੀ ਕਰਕੇ ਆਪਦੀ ਲੀ ਵੱਡੀ ਨਹੀਂ ਕਰਨੀ, ਆਪਣੇ ਵਾਲੀ ਲਕੀਰ ਹੀ ਵੱਡੀ ਕਰਨੀ ਹੈ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਕੇ ਸਾਡਾ ਹੌਸਲਾ ਵਧਾ ਦਿਓ। ਇਨਕਲਾਬ ਇਨਕਲਾਬ। ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ, ਮਾਣ ਸਤਿਕਾਰ ਨਾਲ ਸੁਣਿਆ। ਤਰੱਕੀਆਂ ਕਰੋ, ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਆਉਣ, ਖੇੜੇ ਆਉਣ, ਔਰ ਜਿਹੜੇ ਤੁਹਾਡੇ ਤਰੱਕੀਆਂ ਦੇ ਜਿਹੜੇ ਵਿਹੜੇ ਨੇ ਉਹ ਤੁਹਾਡਾ ਇੰਤਜ਼ਾਰ ਕਰ ਰਹੇ ਨੇ, ਅਤੇ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਸਰ। ਪੰਜਾਬ ਦੀ ਨੁਹਾਰ।